हाँ जी, जी आਇਆਂ ਨੂੰ ਜੀ, ਸਤਿ ਸ੍ਰੀ ਅਕਾਲ ਜੀ। ਸਿੱਖਿਆ ਵਿਭਾਗ ਪੰਜਾਬ ਨਾਲ ਸੰਬੰਧਿਤ ਭਰਤੀ ਰੱਦ। ਇਸ ਨਾਲ ਸੰਬੰਧਿਤ ਕਾਫੀ ਜਿਹੜੀ ਜਾਣਕਾਰੀ ਇੱਧਰ ਉੱਧਰ ਤੇ ਮੇਰੇ ਕੋਲੇ ਵੀ ਸਕਰੀਨਸ਼ਾਟ ਪਹੁੰਚੇ ਆ ਤੇ ਉਹ ਸਕਰੀਨਸ਼ਾਟ ਦੇ ਵਿੱਚ ਤੇ ਉਹ ਇਸ ਤਰ੍ਹਾਂ ਦੇ ਸੋਸ਼ਲ ਮੀਡੀਆ ਤੇ ਅਜਿਹੇ ਪੇਜਾਂ ਤੇ ਵੀ ਦੇਖਣ ਨੂੰ ਮਿਲਿਆ ਜਿਨ੍ਹਾਂ ਤੋਂ ਦੇਖ ਕੇ ਲੱਗਦਾ ਕਿ ਬਿਲਕੁਲ ਇਹ ਖਬਰ ਸਹੀ ਹੈ। ਪਰ ਅਸਲ ਦੇ ਵਿੱਚ ਕਿਉਂਕਿ ਜਿਹੜੀ ਸਕਰੀਨ ਤੇ ਤੁਸੀਂ ਦੇਖ ਰਹੇ ਹੋ ਇਹ ਆਫੀਸ਼ੀਅਲੀ ਵੈਬਸਾਈਟ ਹੈ। ਇਸ ਆਫੀਸ਼ੀਅਲੀ ਵੈਬਸਾਈਟ ਤੇ ਜਦੋਂ ਵੀ ਆਪਾਂ ਇਸ ਤਰੀਕੇ ਨਾਲ ਖੋਲਦੇ ਆ, ਜਿਹੜੀ ਵੀ ਭਰਤੀ ਆਈ ਹੋਈ ਆ ਸਾਹਮਣੇ ਵੀ ਇਹਦੀ ਐਡਵਰਟਾਈਜ਼ਮੈਂਟ ਵੀ ਇੱਥੇ ਪਈ ਆ, ਅਪਲਾਈ ਕਰਨ ਦੇ ਲਿੰਕ ਵੀ ਇੱਥੇ ਐਕਟਿਵ ਨੇ। ਜਦ ਤੱਕ ਇਹ ਚੱਲ ਰਹੇ ਆ ਉਦੋਂ ਤੱਕ ਕਿਵੇਂ ਮੰਨਿਆ ਜਾ ਸਕਦਾ ਕਿ ਭਰਤੀ ਰੱਦ ਹੋ ਗਈ ਆ। ਉਹ ਸਕਰੀਨਸ਼ਾਟ ਵੀ ਇੱਥੇ ਸਾਂਝਾ ਕਰ ਦਿਆਂਗੇ, ਪਰ ਉਹਦੇ ਵਿੱਚ ਜਿਹੜੀ ਭਰਤੀ ਸੀ 2000 ਪੀਟੀਆਈ ਅਧਿਆਪਕਾਂ ਦੀ ਭਰਤੀ, ਉਹਨੂੰ ਰੱਦ ਕਰਨ ਦਾ ਤੇ ਉਹ ਪੱਤਰ ਵਾਇਰਲ ਕਰਨ ਵੇਲੇ ਇਹ ਵੀ ਇਸ ਗੱਲ ਦਾ ਵੀ ਧਿਆਨ ਨਹੀਂ ਰੱਖਿਆ ਗਿਆ ਕਿ ਉਹ ਪਹਿਲਾਂ ਭਰਤੀ ਜਿਹੜੀ 2025 ਦੇ ਵਿੱਚ ਅਗਸਤ ਮਹੀਨੇ ਦੇ ਵਿੱਚ ਤਰੀਕ ਪਾਈ ਹੋਈ ਆ ਤੇ ਉਦੋਂ ਨੋਟਿਸ ਵਾਪਸ ਲਿਆ ਸੀ ਤੇ ਉਸਨੂੰ ਦੁਬਾਰਾ ਇੱਕ ਤਰ੍ਹਾਂ ਦੀ ਅਫਵਾਹ ਕਹਿ ਸਕਦੇ ਆਪਾਂ ਬਣਾ ਕੇ ਫੈਲਾਇਆ ਜਾ ਰਿਹਾ ਕਿ ਜਿਹੜੀ ਤਿਆਰੀ ਕਰ ਰਹੇ ਆ, ਚਾਹੇ ਉਹ ਪੀਟੀਆਈ ਦੀ ਤਿਆਰੀ ਕਰ ਰਹੇ ਆ ਜਾਂ ਲੈਕਚਰਰ ਦੀ ਤਿਆਰੀ ਕਰ ਰਹੇ ਆ, ਉਹ ਆਪਣੀ ਤਿਆਰੀ ਕਰਦੇ ਰਹੋ ਤੇ ਮਾਸਟਰ ਕੈਡਰ ਦੀ ਭਰਤੀ ਵੀ ਆਉਣ ਵਾਲੀ ਆ, ਉਹ ਵੀ ਤਿਆਰੀ ਆਪਣੀ ਨਾਲ ਕਰਦੇ ਰਹੋ ਤੇ ਜਿੱਥੇ ਲੋੜ ਆ ਉੱਥੇ ਜਥੇਬੰਦਕ ਤੌਰ ਤੇ ਇਕੱਠੇ ਹੋ ਕੇ ਜ਼ਰੂਰ ਜਾਓ। ਇਹ ਵੀ ਸਭ ਜ਼ਰੂਰੀ ਹੈ। ਤੇ ਲੈਕਚਰਰ ਦੇ ਲਈ ਪੰਜਾਬੀ ਵਾਲੇ ਚੈਨਲ ਨੂੰ ਆਪਣੇ ਨੂੰ ਕਰ ਸਕਦੇ ਨੇ ਸਬਸਕ੍ਰਾਈਬ, ਜਿਹੜੇ ਪੰਜਾਬੀ ਦੀ ਤਿਆਰੀ ਕਰ ਰਹੇ ਆ। ਇਹ ਇਸ ਤਰ੍ਹਾਂ ਦੀ ਅਫਵਾਹਾਂ ਤੋਂ ਬਚ ਕੇ ਰਹੋ ਤੇ ਜਦੋਂ ਵੀ ਕੋਈ ਜਾਣਕਾਰੀ ਆਫੀਸ਼ੀਅਲੀ ਆਉਂਦੀ ਆ ਆਪਾਂ ਤੁਹਾਡੇ ਨਾਲ ਸਾਂਝੀ ਬਣਾਉਂਦੇ ਆ ਕਿ ਇਸ ਵੈਬਸਾਈਟ ਨੂੰ ਤੁਸੀਂ ਖੁਦ ਆਪ ਦੇਖ ਸਕਦੇ ਹੋ। ਇੱਥੇ ਜਦੋਂ ਵੀ ਕੋਈ ਜਾਣਕਾਰੀ ਆਉਂਦੀ ਆ ਤੇ ਬਿਲਕੁਲ ਜੀ ਇੱਥੇ ਆਉਂਦੀ ਆ, ਤਾਂ ਇਸ ਲਈ ਇਹ ਖਬਰ ਜਿਹੜੀ ਸਾਂਝੀ ਕਰਨੀ ਬਹੁਤ ਜ਼ਰੂਰੀ ਸੀ। ਤੇ ਮਿਲਦੇ ਆ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।